ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਹਾਂਜੀ ਬਾਈ ਜੀ, ਆਹ ਰੀਪਰ ਮਾਰੇ ਵਾਲੀ ਜਗ੍ਹਾ ਤੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਬਿਨਾਂ ਰੀਪਰ ਤੋਂ ਸੀਗੀ, ਲਾਂਗਾ ਸੀਗਾ ਮਸ਼ੀਨ ਦਾ। ਤੇ ਇਹ ਕਹਿੰਦੇ ਵੀ SMS ਸਿਸਟਮ ਵਾਲੀ ਚਾਹੀਦੀ ਆ, ਮਸ਼ੀਨ ਨਾਲ ਵੱਢਿਆ।